ਗੱਲ ਇਹ ਹੈ ਕਿ ਅੱਜ ਮੈਨੂੰ ਫੇਰ ਵਾਇਰਲ ਹੋਣ ਦੀ ਲੋੜ ਪੈ ਰਹੀ ਹੈ। ਵਾਇਰਲ ਹੋਏ ਇਸ ਕਰਕੇ ਹੋ ਰਿਹਾ ਕਿ ਕਿਸੇ ਗੱਲ ਦੇ ਚੱਕਰ ਚ ਬਿਨਾਂ ਗੱਲ ਤੋਂ ਨਿਹੰਗਾਂ ਦੇ ਨਾਲ ਮੇਰਾ ਨਾਂ ਕੜੀਸਿਆ ਜਾ ਰਿਹਾ, ਜਿਸ ਗੱਲ ਨਾਲ ਮੇਰਾ ਕੋਈ ਸੰਬੰਧ ਨਹੀਂ। ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੇਰਾ ਇਸ ਗੱਲ ਨਾਲ ਨਾ ਕੋਈ ਲੈਣ ਦੇਣ ਹੈ ਨਾ ਕੋਈ ਸੰਬੰਧ ਹੈ। ਅਸੀਂ 5 ਅਗਸਤ ਨੂੰ ਦਿੱਲੀ ਗਏ ਸੀਗੇ, ਮੇਰਾ ਜੋ ਕਿ ਕਰੀਬੀ ਰਿਸ਼ਤੇਦਾਰ ਵੀ ਹੈ, ਦੋਸਤ ਵੀ ਹੈ, ਸੁਰਿੰਦਰ ਸਿੰਘ ਗਰਿਆ, ਮੇਰਾ ਇੱਕ ਕੰਮ MSA ਦੱਸਿਆ ਹੋਇਆ। ਮੈਂ ਉਹਨੂੰ ਹਰ ਵਾਰੀ ਜਦੋਂ ਅਸੀਂ ਮੰਦਰ ਜੀ ਨੂੰ ਕਹਿੰਦੇ ਭਾਈ ਮੇਰਾ ਕੰਮ ਕਰਾ, ਇੱਕ ਦਿਨ ਸਾਡੀ ਸਲਾਹ ਬਣੀ, ਉਹ ਕਹਿੰਦਾ ਵੀ ਤੁਸੀਂ ਕੱਲ੍ਹ ਦਿੱਲੀ ਆ ਜਾਓ, ਮੈਂ ਦਿੱਲੀ ਹਾਂ, ਆਪਾਂ ਉੱਥੇ ਗੱਲ ਕਰਦੇ। ਅਸੀਂ ਇੱਥੋਂ ਦਿੱਲੀ ਚਲੇ ਗਏ, ਦਿੱਲੀ ਜਾਣ ਨਾਲ ਜਦੋਂ ਸਾਨੂੰ ਸਿੰਘੂ ਬਾਰਡਰ ਤੇ ਇਹ ਵੀ ਮਿਲ ਗਿਆ, ਅਮਨ ਸਿੰਘ ਨਿਹੰਗ ਵੀ, ਅਸੀਂ ਉਹਨੂੰ ਕਿਹਾ ਵੀ ਅਸੀਂ ਮੰਤਰੀ ਮਿਲਣ ਜਾ ਰਹੇ ਹਾਂ, ਇਹ ਵੀ ਸਾਡੇ ਨਾਲ ਚਲਾ ਗਿਆ। ਸੁਖਵਿੰਦਰ ਗਰੇਵਾਲ ਦੇ ਆਪਸ ਮਿਲੇ, ਅਸੀਂ ਸਿੱਧਾ ਮੰਤਰੀ, ਮੈਨੂੰ ਨਹੀਂ ਪਤਾ ਉਹ ਕੌਣ ਹੈ, ਮੰਤਰੀ ਦੀ ਕੋਠੀ ਚਲੇ ਗਏ, ਉੱਥੇ ਅਸੀਂ ਰੋਟੀ ਖਾਧੀ ਹੈ। ਰੋਟੀ ਖਾਣ ਤੋਂ ਬਾਅਦ ਸੁਖਵਿੰਦਰ ਤੇ ਅਮਨ ਇਹ ਬਹਿ ਰਹੇ ਇਕੱਠੇ, ਅਸੀਂ ਅਲੱਗ ਹੋ ਗਏ। ਉੱਥੋਂ ਅਸੀਂ ਵਾਪਸ ਚੁੱਪ ਕਰਕੇ ਚੰਡੀਗੜ੍ਹ ਨੂੰ ਆ ਗਏ, ਇਹ ਉੱਥੇ ਸੁਖਵਿੰਦਰ ਵੀ ਸੀਗਾ ਤੇ ਉਹ ਵੀ ਉੱਥੇ ਹੀ ਸੀਗਾ, ਅਸੀਂ ਵਾਪਸ ਆ ਗਏ। ਇੰਨਾ ਮੇਰਾ ਉਹਦੇ ਵਿੱਚ ਗੱਲ ਦਾ ਰੋਲ ਹੈ। 5 ਅਗਸਤ ਨੂੰ ਮੈਂ ਉੱਥੇ ਗਿਆ, ਅਮਨ ਨੂੰ ਮੈਂ ਪੁਰਾਣਾ ਜਾਣਦਾ ਸੀਗਾ, ਜਾਣਦਾ ਸੀ ਤਾਂ ਚਲੋ ਗਰੇਵਾਲ ਤੇ ਮੈਂ ਆਪਸ ਦੂਜੇ ਚੌਥੇ ਦਿਨ ਅਸੀਂ ਮਿਲਦੇ ਰਹਿੰਦੇ। ਮੇਰੇ ਸਾਰੇ ਕੇਸ ਬਾਰੇ ਹਾਲਾਤ ਬਾਰੇ ਉਹਨੂੰ ਪਤਾ ਸੀ, ਜੋ ਕਿ ਅਸੀਂ ਮੰਤਰੀ ਨੂੰ ਦੱਸਿਆ ਵੀ ਆਹ ਕੰਮ ਹੈ, ਉਹਨਾਂ ਦੇ ਅੱਗੇ MSA ਚ ਗੱਲ ਵੀ ਕੀਤੀ। ਆਹ ਕਹਾਣੀ ਹੈ, ਇਸ ਤੋਂ ਇਹਨੂੰ ਜੋ ਰੰਗਤ ਕੋਈ ਦੇ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਕਿਰਪਾ ਕਰਕੇ ਦੋਸਤ ਬਣ ਕੇ ਬੇਨਤੀ ਹੈ ਕਿ ਮੇਰੇ ਖਿਲਾਫ ਜੇ ਕੋਈ ਏਦਾਂ ਬੋਲੇਗਾ ਤਾਂ ਮੈਂ ਉਹਦੇ ਖਿਲਾਫ ਕੋਰਟ ਵਿੱਚ ਜਾਊਂਗਾ। ਠੀਕ ਹੈ, ਮੇਰਾ ਇਸ ਗੱਲ ਨਾਲ ਕੋਈ ਸੰਬੰਧ ਨਹੀਂ, ਔਰ ਮੈਨੂੰ ਇਸ ਗੱਲ 'ਚ ਘੜੀਸਿਆ ਨਾ ਜਾਵੇ। ਮੈਂ ਇਹਦੀ ਪੂਰੀ ਘੋਖ ਕਰ ਰਿਹਾ, ਘੋਖ ਕਰਕੇ ਵਿਦ ਇਨ 4 ਜਾਂ 5 ਦਿਨ ਮੈਂ ਉਹਦਾ ਸਾਰਾ ਤੱਥ ਕੱਢ ਕੇ ਦੱਸਾਂ। ਗੱਲ ਇਹ ਹੈ ਕਿ ਅੱਜ ਮੈਨੂੰ ਫੇਰ ਵਾਇਰਲ ਹੋਣ ਦੀ ਲੋੜ ਪੈ ਰਹੀ ਹੈ। ਵਾਇਰਲ ਹੋਏ ਇਸ ਕਰਕੇ ਹੋ ਰਿਹਾ ਕਿ ਕਿਸੇ ਗੱਲ ਦੇ ਚੱਕਰ ਚ ਬਿਨਾਂ ਗੱਲ ਤੋਂ ਨਿਹੰਗਾਂ ਦੇ ਨਾਲ ਮੇਰਾ ਨਾਂ ਕੜੀਸਿਆ ਜਾ ਰਿਹਾ, ਜਿਸ ਗੱਲ ਨਾਲ ਮੇਰਾ ਕੋਈ ਸੰਬੰਧ ਨਹੀਂ। ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੇਰਾ ਇਸ ਗੱਲ ਨਾਲ ਨਾ ਕੋਈ ਲੈਣ ਦੇਣ ਹੈ ਨਾ ਕੋਈ ਸੰਬੰਧ ਹੈ। ਅਸੀਂ 5 ਅਗਸਤ ਨੂੰ ਦਿੱਲੀ ਗਏ ਸੀਗੇ, ਮੇਰਾ ਜੋ ਕਿ ਕਰੀਬੀ ਰਿਸ਼ਤੇਦਾਰ ਵੀ ਹੈ, ਦੋਸਤ ਵੀ ਹੈ, ਸੁਰਿੰਦਰ ਸਿੰਘ ਗਰਿਆ, ਮੇਰਾ ਇੱਕ ਕੰਮ MSA ਦੱਸਿਆ ਹੋਇਆ। ਮੈਂ ਉਹਨੂੰ ਹਰ ਵਾਰੀ ਜਦੋਂ ਅਸੀਂ ਮੰਦਰ ਜੀ ਨੂੰ ਕਹਿੰਦੇ ਭਾਈ ਮੇਰਾ ਕੰਮ ਕਰਾ, ਇੱਕ ਦਿਨ ਸਾਡੀ ਸਲਾਹ ਬਣੀ, ਉਹ ਕਹਿੰਦਾ ਵੀ ਤੁਸੀਂ ਕੱਲ੍ਹ ਦਿੱਲੀ ਆ ਜਾਓ, ਮੈਂ ਦਿੱਲੀ ਹਾਂ, ਆਪਾਂ ਉੱਥੇ ਗੱਲ ਕਰਦੇ। ਅਸੀਂ ਇੱਥੋਂ ਦਿੱਲੀ ਚਲੇ ਗਏ, ਦਿੱਲੀ ਜਾਣ ਨਾਲ ਜਦੋਂ ਸਾਨੂੰ ਸਿੰਘੂ ਬਾਰਡਰ ਤੇ ਇਹ ਵੀ ਮਿਲ ਗਿਆ, ਅਮਨ ਸਿੰਘ ਨਿਹੰਗ ਵੀ, ਅਸੀਂ ਉਹਨੂੰ ਕਿਹਾ ਵੀ ਅਸੀਂ ਮੰਤਰੀ ਮਿਲਣ ਜਾ ਰਹੇ ਹਾਂ, ਇਹ ਵੀ ਸਾਡੇ ਨਾਲ ਚਲਾ ਗਿਆ। ਸੁਖਵਿੰਦਰ ਗਰੇਵਾਲ ਦੇ ਆਪਸ ਮਿਲੇ, ਅਸੀਂ ਸਿੱਧਾ ਮੰਤਰੀ, ਮੈਨੂੰ ਨਹੀਂ ਪਤਾ ਉਹ ਕੌਣ ਹੈ, ਮੰਤਰੀ ਦੀ ਕੋਠੀ ਚਲੇ ਗਏ, ਉੱਥੇ ਅਸੀਂ ਰੋਟੀ ਖਾਧੀ ਹੈ। ਰੋਟੀ ਖਾਣ ਤੋਂ ਬਾਅਦ ਸੁਖਵਿੰਦਰ ਤੇ ਅਮਨ ਇਹ ਬਹਿ ਰਹੇ ਇਕੱਠੇ, ਅਸੀਂ ਅਲੱਗ ਹੋ ਗਏ। ਉੱਥੋਂ ਅਸੀਂ ਵਾਪਸ ਚੁੱਪ ਕਰਕੇ ਚੰਡੀਗੜ੍ਹ ਨੂੰ ਆ ਗਏ, ਇਹ ਉੱਥੇ ਸੁਖਵਿੰਦਰ ਵੀ ਸੀਗਾ ਤੇ ਉਹ ਵੀ ਉੱਥੇ ਹੀ ਸੀਗਾ, ਅਸੀਂ ਵਾਪਸ ਆ ਗਏ। ਇੰਨਾ ਮੇਰਾ ਉਹਦੇ ਵਿੱਚ ਗੱਲ ਦਾ ਰੋਲ ਹੈ। 5 ਅਗਸਤ ਨੂੰ ਮੈਂ ਉੱਥੇ ਗਿਆ, ਅਮਨ ਨੂੰ ਮੈਂ ਪੁਰਾਣਾ ਜਾਣਦਾ ਸੀਗਾ, ਜਾਣਦਾ ਸੀ ਤਾਂ ਚਲੋ ਗਰਿਆ ਤੇ ਮੈਂ ਆਪਸ ਦੂਜੇ ਚੌਥੇ ਦਿਨ ਅਸੀਂ ਮਿਲਦੇ ਰਹਿੰਦੇ। ਮੇਰੇ ਸਾਰੇ ਕੇਸ ਬਾਰੇ ਹਾਲਾਤ ਬਾਰੇ ਉਹਨੂੰ ਪਤਾ ਸੀ, ਜੋ ਕਿ ਅਸੀਂ ਮੰਤਰੀ ਨੂੰ ਦੱਸਿਆ ਵੀ ਆਹ ਕੰਮ ਹੈ, ਉਹਨਾਂ ਦੇ ਅੱਗੇ MSA ਚ ਗੱਲ ਵੀ ਕੀਤੀ। ਆਹ ਕਹਾਣੀ ਹੈ, ਇਸ ਤੋਂ ਇਹਨੂੰ ਜੋ ਰੰਗਤ ਕੋਈ ਦੇ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਕਿਰਪਾ ਕਰਕੇ ਦੋਸਤ ਬਣ ਕੇ ਬੇਨਤੀ ਹੈ ਕਿ ਮੇਰੇ ਖਿਲਾਫ਼ ਜੇ ਕੋਈ ਏਦਾਂ ਬੋਲੇਗਾ ਤਾਂ ਮੈਂ ਉਹਦੇ ਖਿਲਾਫ਼ ਕੋਰਟ ਵਿੱਚ ਜਾਊਂਗਾ। ਠੀਕ ਹੈ, ਮੇਰਾ ਇਸ ਗੱਲ ਨਾਲ ਕੋਈ ਸੰਬੰਧ ਨਹੀਂ, ਔਰ ਮੈਨੂੰ ਇਸ ਗੱਲ 'ਚ ਘੜੀਸਿਆ ਨਾ ਜਾਵੇ। ਮੈਂ ਇਹਦੀ ਪੂਰੀ ਘੋਖ ਕਰ ਰਿਹਾ, ਘੋਖ ਕਰਕੇ ਵਿਦ ਇਨ 4 ਜਾਂ 5 ਦਿਨ ਮੈਂ ਉਹਦਾ ਸਾਰਾ ਤੱਥ ਕੱਢ ਕੇ ਦੱਸਾਂ। ਗੱਲ ਇਹ ਹੈ ਕਿ ਅੱਜ ਮੈਨੂੰ ਫੇਰ ਵਾਇਰਲ ਹੋਣ ਦੀ ਲੋੜ ਪੈ ਰਹੀ ਹੈ। ਵਾਇਰਲ ਹੋਏ ਇਸ ਕਰਕੇ ਹੋ ਰਿਹਾ ਕਿ ਕਿਸੇ ਗੱਲ ਦੇ ਚੱਕਰ ਚ ਬਿਨਾਂ ਗੱਲ ਤੋਂ ਨਿਹੰਗਾਂ ਦੇ ਨਾਲ ਮੇਰਾ ਨਾਂ ਕੜੀਸਿਆ ਜਾ ਰਿਹਾ, ਜਿਸ ਗੱਲ ਨਾਲ ਮੇਰਾ ਕੋਈ ਸੰਬੰਧ ਨਹੀਂ। ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੇਰਾ ਇਸ ਗੱਲ ਨਾਲ ਨਾ ਕੋਈ ਲੈਣ ਦੇਣ ਹੈ ਨਾ ਕੋਈ ਸੰਬੰਧ ਹੈ। ਅਸੀਂ 5 ਅਗਸਤ ਨੂੰ ਦਿੱਲੀ ਗਏ ਸੀਗੇ, ਮੇਰਾ ਜੋ ਕਿ ਕਰੀਬੀ ਰਿਸ਼ਤੇਦਾਰ ਵੀ ਹੈ, ਦੋਸਤ ਵੀ ਹੈ, ਸੁਰਿੰਦਰ ਸਿੰਘ ਗਰਿਆ, ਮੇਰਾ ਇੱਕ ਕੰਮ MSA ਦੱਸਿਆ ਹੋਇਆ। ਮੈਂ ਉਹਨੂੰ ਹਰ ਵਾਰੀ ਜਦੋਂ ਅਸੀਂ ਮੰਦਰ ਜੀ ਨੂੰ ਕਹਿੰਦੇ ਭਾਈ ਮੇਰਾ ਕੰਮ ਕਰਾ, ਇੱਕ ਦਿਨ ਸਾਡੀ ਸਲਾਹ ਬਣੀ, ਉਹ ਕਹਿੰਦਾ ਵੀ ਤੁਸੀਂ ਕੱਲ੍ਹ ਦਿੱਲੀ ਆ ਜਾਓ, ਮੈਂ ਦਿੱਲੀ ਹਾਂ, ਆਪਾਂ ਉੱਥੇ ਗੱਲ ਕਰਦੇ। ਅਸੀਂ ਇੱਥੋਂ ਦਿੱਲੀ ਚਲੇ ਗਏ, ਦਿੱਲੀ ਜਾਣ ਨਾਲ ਜਦੋਂ ਸਾਨੂੰ ਸਿੰਘੂ ਬਾਰਡਰ ਤੇ ਇਹ ਵੀ ਮਿਲ ਗਿਆ, ਅਮਨ ਸਿੰਘ ਨਿਹੰਗ ਵੀ, ਅਸੀਂ ਉਹਨੂੰ ਕਿਹਾ ਵੀ ਅਸੀਂ ਮੰਤਰੀ ਮਿਲਣ ਜਾ ਰਹੇ ਹਾਂ, ਇਹ ਵੀ ਸਾਡੇ ਨਾਲ ਚਲਾ ਗਿਆ। ਸੁਖਵਿੰਦਰ ਗਰੇਵਾਲ ਦੇ ਆਪਸ ਮਿਲੇ, ਅਸੀਂ ਸਿੱਧਾ ਮੰਤਰੀ, ਮੈਨੂੰ ਨਹੀਂ ਪਤਾ ਉਹ ਕੌਣ ਹੈ, ਮੰਤਰੀ ਦੀ ਕੋਠੀ ਚਲੇ ਗਏ, ਉੱਥੇ ਅਸੀਂ ਰੋਟੀ ਖਾਧੀ ਹੈ। ਰੋਟੀ ਖਾਣ ਤੋਂ ਬਾਅਦ ਸੁਖਵਿੰਦਰ ਤੇ ਅਮਨ ਇਹ ਬਹਿ ਰਹੇ ਇਕੱਠੇ, ਅਸੀਂ ਅਲੱਗ ਹੋ ਗਏ। ਉੱਥੋਂ ਅਸੀਂ ਵਾਪਸ ਚੁੱਪ ਕਰਕੇ ਚੰਡੀਗੜ੍ਹ ਨੂੰ ਆ ਗਏ, ਇਹ ਉੱਥੇ ਸੁਖਵਿੰਦਰ ਵੀ ਸੀਗਾ ਤੇ ਉਹ ਵੀ ਉੱਥੇ ਹੀ ਸੀਗਾ, ਅਸੀਂ ਵਾਪਸ ਆ ਗਏ। ਇੰਨਾ ਮੇਰਾ ਉਹਦੇ ਵਿੱਚ ਗੱਲ ਦਾ ਰੋਲ ਹੈ। 5 ਅਗਸਤ ਨੂੰ ਮੈਂ ਉੱਥੇ ਗਿਆ, ਅਮਨ ਨੂੰ ਮੈਂ ਪੁਰਾਣਾ ਜਾਣਦਾ ਸੀਗਾ,
ਜਾਣਦਾ ਸੀ ਤੇ ਚਲੋ ਕਰਿਆ ਤੇ ਮੈਂ ਆਪਸ ਦੂਜੇ ਚੌਥੇ ਦਿਨ ਅਸੀਂ ਮਿਲਦੇ ਰਹਿੰਦੇ। ਮੇਰੇ ਸਾਰੇ ਕੇਸ ਬਾਰੇ ਹਾਲਾਤ ਬਾਰੇ ਉਹਨੂੰ ਪਤਾ ਸੀ, ਜੋ ਕਿ ਅਸੀਂ ਮੰਤਰੀ ਜੀ ਨੂੰ ਦੱਸਿਆ ਵੀ ਆਹ ਕੰਮ ਹੈ, ਉਹਨਾਂ ਨੇ ਅੱਗੇ ਐਮਐਲਏ ਚ ਗੱਲ ਵੀ ਕੀਤੀ। ਆਹ ਕਹਾਣੀ ਹੈ, ਇਸ ਤੋਂ ਇਹਨੂੰ ਜੋ ਰੰਗਤ ਕੋਈ ਦੇ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਕਿਰਪਾ ਕਰਕੇ ਦੋਸਤ ਬਣ ਕੇ ਬੇਨਤੀ ਹੈ ਕਿ ਮੇਰੇ ਖਿਲਾਫ਼ ਜੇ ਕੋਈ ਏਦਾਂ ਬੋਲੇਗਾ ਤਾਂ ਮੈਂ ਉਹਦੇ ਖਿਲਾਫ਼ ਕੋਰਟ ਵਿੱਚ ਜਾਊਂਗਾ। ਠੀਕ ਹੈ, ਮੇਰਾ ਇਸ ਗੱਲ ਨਾਲ ਕੋਈ ਸੰਬੰਧ ਨਹੀਂ, ਪਰ ਮੈਨੂੰ ਇਸ ਗੱਲ 'ਚ ਕਿਹੜੀ ਸਿਆਣਾ ਚਾਹੂੰ। ਮੈਂ ਇਹਦੀ ਪੂਰੀ ਘੋਖ ਕਰ ਰਿਹਾ, ਘੋਖ ਕਰਕੇ ਵਿਦ ਇਨ 4 ਜਾਂ 5 ਡੇਜ਼ ਮੈਂ ਉਹਦਾ ਸਾਰਾ ਤੱਥ ਕੱਢ ਕੇ ਦੱਸਾਂ। ਗੱਲ ਇਹ ਹੈ ਕਿ ਅੱਜ ਮੈਨੂੰ ਫੇਰ ਵਾਇਰਲ ਹੋਣ ਦੀ ਲੋੜ ਪੈ ਰਹੀ ਹੈ। ਵਾਇਰਲ ਹੋਏ ਇਸ ਕਰਕੇ ਹੋ ਰਿਹਾ ਕਿ ਕਿਸੇ ਗੱਲ ਦੇ ਚੱਕਰ 'ਚ ਬਿਨਾਂ ਗੱਲ ਤੋਂ ਨਿਹੰਗਾਂ ਦੇ ਨਾਲ ਮੇਰਾ ਨਾਂ ਘੜੀਸਿਆ ਜਾ ਰਿਹਾ, ਜਿਸ ਗੱਲ ਨਾਲ ਮੇਰਾ ਕੋਈ ਸੰਬੰਧ ਨਹੀਂ। ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਹੱਥ ਬੰਨ ਕੇ ਬੇਨਤੀ ਕਰਦਾ ਕਿ ਮੇਰਾ ਇਸ ਗੱਲ ਨਾਲ ਨਾ ਕੋਈ ਲੈਣ ਦੇਣ ਹੈ, ਨਾ ਕੋਈ ਸੰਬੰਧ ਹੈ। ਅਸੀਂ 5 ਅਗਸਤ ਨੂੰ ਦਿੱਲੀ ਗਏ ਸੀਗੇ, ਮੇਰਾ ਜੋ ਕਿ ਕਰੀਬੀ ਰਿਸ਼ਤੇਦਾਰ ਵੀ ਹੈ, ਦੋਸਤ ਵੀ ਹੈ ਸੁਖਿੰਦਰ ਸਿੰਘ ਗਰਿਆ, ਮੇਰਾ ਇੱਕ ਕੰਮ MSA ਦੱਸਿਆ ਹੋਇਆ। ਮੈਂ ਉਹਨੂੰ ਹਰ ਵਾਰੀ ਜਦੋਂ ਅਸੀਂ ਮਿਲਦੇ ਸੀ ਉਹਨੂੰ ਕਹਿੰਦਾ ਭਾਈ ਮੇਰਾ ਕੰਮ ਦਿੱਤਾ। ਇਹ ਤਾਂ ਸਾਡੀ ਸਲਾਹ ਬਣੀ, ਉਹ ਕਹਿੰਦਾ ਵੀ ਤੁਸੀਂ ਕੱਲ੍ਹ ਦਿੱਲੀ ਆ ਜਾਓ, ਮੈਂ ਦਿੱਲੀ ਹਾਂ, ਆਪਾਂ ਉੱਥੇ ਗੱਲ ਕਰਦੇ। ਅਸੀਂ ਇੱਥੋਂ ਦਿੱਲੀ ਚਲੇ ਗਏ, ਦਿੱਲੀ ਜਾਣ ਨਾਲ ਜਦੋਂ ਸਾਨੂੰ ਸਿੱਧੂ ਬਾਰਡਰ 'ਤੇ ਇਹ ਵੀ ਮਿਲ ਗਿਆ, ਅਮਨ ਸਿੰਘ ਨਿਹੰਗ ਵੀ, ਅਸੀਂ ਉਹਨੂੰ ਕਿਹਾ ਵੀ ਅਸੀਂ ਮੰਤਰੀ ਮਿਲਣ ਜਾ ਰਹੇ ਹਾਂ, ਇਹ ਵੀ ਸਾਡੇ ਨਾਲ ਚਲਾ ਗਿਆ। ਸੁਖਮਿੰਦਰ ਗਰੇਵਾਲ ਦੇ ਆਪਸ 'ਚ ਮਿਲੇ, ਅਸੀਂ ਸਿੱਧਾ ਮੰਤਰੀ, ਮੈਨੂੰ ਨਹੀਂ ਪਤਾ ਉਹ ਕੌਣ ਹੈ, ਮੰਤਰੀ ਦੀ ਕੋਠੀ ਚਲੇ ਗਏ, ਉੱਥੇ ਅਸੀਂ ਰੋਟੀ ਖਾਧੀ ਹੈ। ਰੋਟੀ ਖਾਣ ਤੋਂ ਬਾਅਦ ਸੁਖਮਿੰਦਰ ਅਤੇ ਅਮਨ ਇਹ ਬਹਿ ਰਹੇ ਇਕੱਠੇ, ਅਸੀਂ ਅਲੱਗ ਹੋ ਗਏ। ਉੱਥੋਂ ਅਸੀਂ ਵਾਪਸ ਚੁੱਪ ਕਰਕੇ ਚੰਡੀਗੜ੍ਹ ਨੂੰ ਆ ਗਏ, ਇਹ ਉੱਥੇ ਸੁਖਮਿੰਦਰ ਵੀ ਸੀਗਾ ਅਤੇ ਉਹ ਵੀ ਉੱਥੇ ਹੀ ਸੀਗਾ, ਅਸੀਂ ਵਾਪਸ ਆ ਗਏ। ਇੰਨਾ ਮੇਰਾ ਉਹਦੇ ਵਿੱਚ ਗੱਲ ਦਾ ਰੋਲ ਹੈ। 5 ਅਗਸਤ ਨੂੰ ਮੈਂ ਉੱਥੇ ਗਿਆ, ਅਮਨ ਨੂੰ ਮੈਂ ਪੁਰਾਣਾ ਜਾਣਦਾ ਸੀਗਾ, ਜਾਣਦਾ ਸੀ ਤਾਂ ਚਲੋ ਗਰਿਆ ਅਤੇ ਮੈਂ ਆਪਸ ਦੂਜੇ ਚੌਥੇ ਦਿਨ ਅਸੀਂ ਮਿਲਦੇ ਰਹਿੰਦੇ। ਮੇਰੇ ਸਾਰੇ ਕੇਸ ਬਾਰੇ ਹਾਲਾਤ ਬਾਰੇ ਉਹਨੂੰ ਪਤਾ ਸੀ, ਜੋ ਕਿ ਅਸੀਂ ਮੰਤਰੀ ਜੀ ਨੂੰ ਦੱਸਿਆ ਵੀ ਆਹ ਕੰਮ ਹੈ, ਉਹਨਾਂ ਨੇ ਅੱਗੇ MSA 'ਚ ਗੱਲ ਵੀ ਕੀਤੀ। ਆਹ ਕਹਾਣੀ ਹੈ, ਇਸ ਤੋਂ ਇਹਨੂੰ ਜੋ ਰੰਗਤ ਕੋਈ ਦੇ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਕਿਰਪਾ ਕਰਕੇ ਦੋਸਤ ਬਣ ਕੇ ਬੇਨਤੀ ਹੈ ਕਿ ਮੇਰੇ ਖਿਲਾਫ਼ ਜੇ ਕੋਈ ਏਦਾਂ ਬੋਲੇਗਾ ਤਾਂ ਮੈਂ ਉਹਦੇ ਖਿਲਾਫ਼ ਕੋਰਟ ਵਿੱਚ ਜਾਊਂਗਾ। ਠੀਕ ਹੈ, ਮੇਰਾ ਇਸ ਗੱਲ ਨਾਲ ਕੋਈ ਸੰਬੰਧ ਨਹੀਂ, ਪਰ ਮੈਨੂੰ ਇਸ ਗੱਲ 'ਚ ਕਿਹੜੀ ਸਿਆਣਾ ਚਾਹੀਦੀ। ਮੈਂ ਇਹਦੀ ਪੂਰੀ ਘੋਖ ਕਰ ਰਿਹਾ, ਘੋਖ ਕਰਕੇ ਵਿਦ ਇਨ 4 ਜਾਂ 5 ਡੇਜ਼ ਮੈਂ ਉਹਦਾ ਸਾਰਾ ਤੱਥ ਕੱਢ ਕੇ ਦੱਸਾਂ।